ਹੈਲੋ ਗਾਇਜ਼ ਵੈਲਕਮ ਟੂ ਮਾਈ ਚੈਨਲ ਆਟੋ ਵਿਜ਼ਨ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਦੇ ਵਿੱਚ। ਅਤੇ ਪੰਜਾਬੀ ਕਈ ਲੋਕ ਮੈਨੂੰ ਕਹਿ ਰਹੇ ਨੇ ਕਿ ਸਰ ਪੰਜਾਬੀ ਦੇ ਵਿੱਚ ਬਣਾਇਆ ਕਰੋ। ਅਤੇ ਅੱਜ ਆਪਾਂ ਪੰਜਾਬੀ ਦੇ ਵਿੱਚ ਕ੍ਰੇਟਾ ਦੇ ਬਾਰੇ, ਨਿਊ ਕ੍ਰੇਟਾ ਦੇ ਬਾਰੇ ਗੱਲ ਕਰਾਂਗੇ। ਕ੍ਰੇਟਾ ਆਲ ਨਿਊ ਐਕਸਯੂਵੀ ਹੁਣ ਮਾਰਕੀਟ ਦੇ ਵਿੱਚ ਆ ਰਹੀ ਹੈ BS6 ਮਾਡਲ ਦੇ ਨਾਲ। ਅਤੇ ਇਹ ਪੈਟਰੋਲ ਅਤੇ ਡੀਜ਼ਲ ਦੇ ਵਿੱਚ ਅਵੇਲੇਬਲ ਹੋਏਗੀ। ਪ੍ਰੀਮੀਅਮ ਫੀਚਰਸ ਦੇ ਅਕੋਰਡਿੰਗ 'ਤੇ ਆਪਾਂ ਗੱਲ ਕਰੀਏ ਤਾਂ ਪ੍ਰੀਮੀਅਮ ਫੀਚਰਸ, ਐਫੀਸ਼ੀਐਂਟ ਪਾਵਰ ਟ੍ਰੇਨ ਹੈਗੀ ਹੈ, ਸਮਾਰਟ ਟੈਕਨੋਲੋਜੀ ਆ ਰਹੀ ਇਹਦੇ ਵਿੱਚ। ਅਤੇ ਬੋਡੀ ਦੀ ਗੱਲ ਕੀਤੀ ਜਾਵੇ ਤਾਂ ਲਾਈਟਨਿੰਗ ਆਕਸੀ ਪਿਲਰਸ ਦੀ ਇਹ ਬੋਡੀ ਹੈਗੀ ਹੈ ਅਕੋਰਡਿੰਗ ਟੂ ਇੰਡੀਅਨ ਰੋਡਸ। ਅਤੇ ਸੇਫਟੀ ਦੇ ਮਾਮਲੇ ਦੇ ਵਿੱਚ ਇਹ ਵੀ ਗੱਡੀ ਬਹੁਤ ਵਧੀਆ ਕੰਮ ਕਰ ਰਹੀ ਹੈ। ਅਤੇ ਐਡਵਾਂਸ ਫੀਚਰਸ ਦੇ ਵਿੱਚ ਕੰਪਨੀ ਨੇ ਵੋਇਸ ਇਨੇਬਲਡ ਸਮਾਰਟ ਪੈਨਾਰੋਮਿਕ ਸਨਰੂਫ ਦਿੱਤਾ ਇਹਦੇ ਵਿੱਚ ਇਸ ਟਾਈਮ। ਅਤੇ ਆਟੋ ਹੈਲਥੀ ਏਅਰ ਪਿਊਰੀਫਾਇਰ, ਕਿਉਂਕਿ ਪੋਲੂਸ਼ਨ ਦੇ ਅਕੋਰਡਿੰਗ ਬਹੁਤ ਵਧੀਆ ਇਹਨਾਂ ਨੇ ਸਟੈਪ ਚੁੱਕਿਆ। ਅਤੇ ਐਮਟੀ ਰਿਮੋਟ ਇੰਜਨ ਸਟਾਰਟ ਇਹਦੇ ਵਿੱਚ ਦਿੱਤਾ ਹੈ। ਪਾਵਰਫੁਲ ਪਰਫੋਰਮੈਂਸ ਦੀ ਗੱਲ ਕੀਤੀ ਜਾਵੇ ਅਤੇ ਨਿਊ BS6 ਮਾਡਲ ਜਿਹੜਾ ਇੰਜਨ 1.4 ਟਰਬੋ ਐਂਡ 1.5 ਪੈਟਰੋਲ ਐਂਡ 1.5 ਡੀਜ਼ਲ ਇੰਜਨ ਇਹਦੇ ਵਿੱਚ ਦਿੱਤਾ ਹੈ। 7 DCT ਐਂਡ IBT ਇਨ ਪੈਟਰੋਲ ਇੰਜਨ। ਐਂਡ ਡਰਾਈਵ ਮੋਡ ਤੁਸੀਂ ਸਿਲੈਕਟ ਕਰ ਸਕਦੇ ਹੋ ਇਕੋ, ਕੰਫਰਟ ਐਂਡ ਸਪੋਰਟ। ਟ੍ਰੈਕਸ਼ਨ ਕੰਟਰੋਲ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ ਸਨੋ ਐਂਡ ਸੈਂਡ। ਬਟ ਆਪਾਂ ਹੁਣ ਇਹਦੇ ਵਿੱਚ ਜਿਹੜੀ ਡਿਸਕ ਦਿੱਤੀ ਗਈ ਹੈ, ਰੀਅਰ ਡਿਸਕ ਬ੍ਰੇਕਸ ਇਹਦੇ ਵਿੱਚ ਦਿੱਤੀਆਂ ਗਈਆਂ ਨੇ। ਅਤੇ ਇਹਦੇ ਵਿੱਚ 8 ਸਪੀਕਰ ਬੋਸ ਪ੍ਰੀਮੀਅਮ ਸਾਊਂਡ ਸਪੀਕਰਸ ਲੱਗੇ ਹੋਏ ਨੇ। 8 ਸਪੀਕਰ ਜਿਹੜੇ ਇਨਬਿਲਡ ਹੋਣਗੇ ਗੱਡੀ ਦੇ ਵਿੱਚ। ਅਤੇ ਜਲਦ ਹੀ ਅਵੇਲੇਬਲ ਹੋ ਜਾਏਗੀ ਮਾਰਕੀਟ ਦੇ ਵਿੱਚ। ਅਤੇ ਹੁਣ ਇਹਦੇ ਇੰਜਨ ਦੀ ਗੱਲ ਕੀਤੀ ਜਾਵੇ ਤਾਂ ਇੰਜਨ ਇਹਦੇ ਵਿੱਚ 3 ਆ ਰਹੇ ਨੇ, 1.5 ਪੈਟਰੋਲ, 1.5 ਡੀਜ਼ਲ ਐਂਡ 1.4 ਖਾਪਾ ਟਰਬੋ। ਅਤੇ ਕਪੈਸਿਟੀ ਦੀ ਗੱਲ ਕੀਤੀ ਜਾਵੇ ਤਾਂ 1.5 ਜਿਹੜਾ ਹੈਗਾ ਉਹ ਤੁਸੀਂ 1497 cc ਦਾ ਇੰਜਨ ਹੈਗਾ। ਅਤੇ ਇਹ ਓਵਰਵਿਊ ਹੈ ਫੈਕਟਰੀ ਦਾ, ਜਿੱਥੇ ਗੱਡੀ ਮੈਨੂਫੈਕਚਰ ਹੋ ਰਹੀ ਹੈ। ਅਤੇ ਆਲ ਕਲਰਸ ਦੇ ਵਿੱਚ ਇਹ ਅਵੇਲੇਬਲ ਹੈ। ਅਗਰ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੈਂਕ ਯੂ ਸੋ ਮਚ।